अस्सलाम वालेकुम दोस्तों, मैं थोड़ा भाई मुहम्मद आसिफ खिची। तो दोस्तों आज का ब्लॉग है, असं आए थे जनाब इतने बोरे वाले मियाँ ब्रादर्स वर्कशॉप जिथे एबलीमेंट और कनोपियां शनोपियां और ट्रैक्टरों का भी काम किया जाता है। तो वह थानू वर्कशॉप विजिट कराई है। तो हूँ जनाब चलें भाई विकास नाल। भाई विकास नाल हम चलें भाई का फार्म विजिट करना है। भाई जान अपना केड़ा है जी पिंड? भाई चीचावनी रोड ते जरी यूनिवर्सिटी सामने 425 ईबी। अच्छा ये अपन चीचावनी रोड ते जा रहे हैं? अपन चौथे मील ते पहुंच गए या नाल ही अगे आ गया अपना। अच्छा ठीक हो गया जी। तो दिखाने जेड़ा तुसी गुरु दा कह रहे देखना हां। हाँ तो दोस्तों आज ना असि भाई विकास दे नाल जावण दा मकसद ये हैगा सी कि इन्हां ने 260 नु पावर स्टेरिंग करवाया है। 500 घंटा ट्रैक्टर चल गया। 500 घंटा इन्हां दा ट्रैक्टर चल गया है। तो आप ट्रैक्टर की कंडीशन भी देखने हैं, तो देखा कि इन्हें पावर स्टेरिंग किवें दा लवाया और वह कि जहाँ काम कर रहा है, तो थानू भी दिखाने हैं। तो उत्ते फिर इंशाल्लाह आप भाई रंग तो पूछते हैं भी इन्हें कितों लगवाया। अगर कोई होर दोस्त लगवाना चाहता है तो वह भी लगवा सकता है। तो उतों थानू भाई रंग का डेयरी फार्म और फार्म भी विजिट करावे। तो बाकी हूँ फिल वक्त अं जा रहे हैं जी चीचा वतनी रोड से। फैसलाबाद जरी यूनिवर्सिटी का सब कैंपस है। अच्छा ठीक हो गया। फैसलाबाद जरी यूनिवर्सिटी बुरे वालों चीचावनी रोड। हां जी आ गया ना जी। इत्थों तुसी आ मुन्ना बस। ठीक हो गया जी। ए अपने पिंड नु जा रही है जी। पिंड दा रस्ता ठीक। फार्म दा रस्ता पिंड दा पूरा शहर है जा। हां जी अपना पिंड दे विच सिर्फ जमींदार आ ते फार्म आ। ठीक हो गया जी। अपना पिंड दे विच। अच्छा विकास भाई अपना फार्म किस चीज दा बनाया हुआ है? आपा फार्म भाई मुर्गियां दा वा कंट्रोल शेड डबल स्टोरी। ठीक हो गया। उस बाद आएगा डेयरी फार्म। अच्छा डेयरी फार्म भाई करते सी थोड़ा थोड़ा करके माशाल्लाह वो ठीक जानवर बना लिया आपा। हां ते जिमीदारा भी हुन अपने को तकरीबन मरबे दा किला दो। अच्छा काटा। ठीक हो गया। कणक लाई सरों लाई हुई है। हां ट्रैक्टर इको 260 रखे है भाई। ट्रैक्टर पहले लिया सी 85। अच्छा 2021 ਦੇ ਵਿੱਚ ਬਿਲਕੁਲ ਨਵਾਂ ਔਜ਼ਾਰ ਬਣਾਏ ਸੀ ਸਾਰੇ। ਸਹੀ। ਔਰ ਪਾਕਿਸਤਾਨ ਦੇ ਵਿੱਚ ਸਿਰਫ ਸਭ ਤੋਂ ਅਸੀਂ ਇਹਨਾਂ ਦੇ ਜੀਪੀਐਸ ਵਾਲਾ ਲੇਜ਼ਰ ਇੰਪੋਰਟ ਕੀਤਾ ਸੀ ਬਾਹਰੋਂ। ਅੱਛਾ ਜੀ। ਪਾਕਿਸਤਾਨ ਜੀ ਕਿਸੇ ਉਹ ਸੈਟੇਲਾਈਟ ਜਿਹਨੂੰ ਕਹਿੰਦੇ ਆ। ਹਾਂਜੀ ਸੈਟੇਲਾਈਟ ਵਾਲਾ ਮੇਰੇ ਕੋਲ ਸਮਾਨ ਸੀ। ਸਹੀ। ਮਲਟੀ ਲੇਜ਼ਰ ਵਾਲੇ ਚੌਰੀ ਸਾਜੇ ਸਾਹਿਬ ਉਹਨਾਂ ਕੋਲ ਮੈਂ ਸਕ੍ਰੈਪ ਲਿਆ ਸੀ। ਠੀਕ ਹੋ ਗਿਆ। ਉਹਦੇ ਚਲਾਇਆ ਸੀ ਕੋਈ 100-150 ਘੰਟਾ। ਅੱਛਾ ਜੀ। ਤੇ ਮੈਂ ਦਿਲ ਬਾਜ਼ਾਨ ਹੋ ਗਿਆ ਵੀ ਲੋਕੀ ਪੈਸੇ ਨਹੀਂ ਦਿੰਦੇ। ਫਾਇਦਾ ਕੁਝ ਨਹੀਂ ਸੀ। ਮੈਂ ਕਿ 800 ਘੰਟਾ ਟਰੈਕਟਰ ਚਲਾਇਆ ਸੀ ਹਰ ਚੀਜ਼ ਮੈਂ ਗੁੱਸੇ 'ਚ ਵੇਚਦੀ। ਅੱਛਾ ਵੈਸੇ ਸੈਟੇਲਾਈਟ ਉਹ ਸਿਸਟਮ ਠੀਕ ਹੈਗਾ ਸੀ ਜੀ? ਉਹ ਭਾਈ ਫਾਰਮ ਦੇ ਮਸ਼ੀਨ ਲਾ ਦਿੱਤੀ ਸੀ। ਅੱਛਾ। ਤੇ ਆ ਨਾਲ ਦੇ ਪਿੰਡ ਜਿਹੜੇ ਆ ਸਾਰੇ ਪਿੰਡ 'ਚ ਅਸੀਂ ਲੇਜ਼ਰ ਕਰਦੇ ਸੀ। ਜ਼ਬਰਦਸਤ ਚੱਲਦਾ ਸੀ। ਹਾਂ ਉਹ ਜੋ ਮੇਰੇ ਦੋਸਤ ਸੀ ਫੋਟਾ ਪਾਸ ਉਹਨਾਂ ਨੂੰ ਦਿੱਤਾ ਵਾ। ਉਹ ਤੁਸੀਂ ਆ ਦੇਖੋ ਨੀਵੇਂ ਖੱਤੇ ਨਾ ਜੀ। ਹਾਂਜੀ ਹਾਂਜੀ। ਤੇ ਨੀਵੇਂ 'ਚ ਉੱਚੇ 'ਚ ਜਾਣਾ ਸਿਰਫ ਇੱਕ ਬਟਨ ਪ੍ਰੈਸ ਕਰਨਾ ਉਹਨੇ ਉੱਥੋਂ ਦਾ ਕਮਾਲ ਲੈ ਲੈਣਾ। ਠੀਕ ਹੋ ਗਿਆ। ਖਲਾਰਾ ਨਹੀਂ ਕੋਈ ਕੰਜਰਖਾਨਾ ਨਹੀਂ ਉਹਨੇ ਆਪੇ ਸੈੱਟ ਹੋ ਜਾਣਾ। ਹਾਂ ਫਿਰ ਬੈਟਰੀ ਟਾਈਮ ਉਹਦਾ ਇੰਨਾ ਘੱਟ ਸੀ ਵੀ ਇਹਨੇ ਕੋਈ ਸਮਝੋ ਦੋ ਮੋਬਾਈਲ ਲੱਗੇ ਸੀ ਨਾ ਇੱਕ ਰਿਸੀਵਰ ਸੀ ਸੈਟੇਲਾਈਟ ਦੇ ਰਿਸੀਵ ਕਰਦਾ ਸੀ ਇੱਕ ਟ੍ਰਾਂਸਮੀਟਰ ਸੀ। ਸਹੀ ਜੀ। ਉਹਦੇ ਵਿੱਚ ਇਹ ਸੀ ਵੀ ਉਹ ਬੈਟਰੀ ਇਹਨੀ ਜਿਹੜੀ ਨਾ ਬਿਲਕੁਲ ਤੁਸੀਂ ਮੋਟਰਸਾਈਕਲ ਵਾਲੀ ਲਾ ਦੋ ਭਾਵੇਂ ਲੋਕ ਟਾਈਮ ਕੱਢ ਜਾਂਦੇ ਸੀ। ਠੀਕ ਹੋ ਗਿਆ ਜੀ। ਇੱਥੇ ਫਾਰਮ ਤੇ ਲਾ ਦਿੱਤੀ ਸੀ। ਅੱਛਾ ਜੀ। ਮਸ਼ੀਨ ਸਹੀ ਸਾਰੇ ਸਾਰੇ ਨਾਲ ਦੇ ਪਿੰਡਾਂ ਦੇ ਵਿੱਚ ਜ਼ਰੂਰਤ ਨਹੀਂ ਪੈਂਦੀ ਸੀ। अच्छा लोग देखते तो होने हैं भी है कि भाई विकास ने नई चीज ले आंदी। सानू लोग के रोक लंदे थे वो कहंदे इहदा जिहड़ा मास्टर रान नहीं हुंदा। अच्छा कहंदे इहदा वो है ही नहीं। अच्छा यार ए तो बगैर किदा लेजर करिए ने असीं ए तो चले गए 100 जाका 102। अच्छा ओदे चौक च जदों दो दिन उत्थे ट्रैक्टर चलदा रहा। सही। वापस नंगे ते बंदे मोटरसाइकलां दे मगर आ गए ने रोको भाई। मैं गड्डी ते असीं मगर मगर मैं कह यार भावें कोई ਰਾਵਨ ਨੇ ਟੇਪ ਟੂਪ ਚਲਾਈ ਰੱਖੀ। ਅੱਛਾ ਭਾਵੇਂ ਕੋ ਲਾਮਾ ਬਣ ਗਿਆ। ਅੱਛਾ ਮੈਂ ਕਿਹਾ ਭਾਈ ਇਹਦਾ ਡੰਡਾ ਜਾਂ ਕਿੱਧਰ ਗਿਆ? ਅੱਛਾ ਜਿੱਤੇ ਉਹ ਮੈਂ ਕਿਹਾ ਭਾਈ ਇਹ ਦੂਸਰਾ ਨੂੰ ਸਮਝਾਇਆ ਵੀ ਇੱਥੇ ਡੰਡਾ ਨਹੀਂ ਹੁੰਦਾ ਇੱਥੇ ਐਂਟੀਨਾ ਹੁੰਦਾ ਜੀਪੀਐਸ। ਅੱਛਾ ਜੀ। ਫਿਰ ਸਾਡੇ ਭਾਈ ਜਾਨ ਛੁੱਟੀ ਮਗਰਾਂ ਦਾ ਟਾਈਮ ਹੋਵੇ ਮੈਂ ਤੇ ਕਿ ਡਾਕੂ ਪੈ ਗਏ ਆ। ਅੱਛਾ ਪਰ ਉਹ ਇਨਫੋਰਮੇਸ਼ਨ ਲੈਣ ਵਾਲੇ ਸੀ। ਠੀਕ ਹੋ ਗਿਆ ਜੀ। ਉਹਨਾਂ ਨਵੀਂ ਚੀਜ਼ ਦੇਖੀ ਨਾ ਜਦੀ ਜਦੀਦ। ਹਾਂ ਜੀ ਬਿਲਕੁਲ 50x430। ਅੱਛਾ ਇਹਦੇ ਵਿੱਚ ਕਿੰਨਾ ਚੂਜ਼ਾ ਪੈ ਜਾਂਦਾ? 60,000 ਪੈ ਜਾਂਦਾ। 60,000 ਚੂਜ਼ਾ ਪੈ ਜਾਂਦਾ। अच्छा
ਵਿਕਾਸ ਭਾਈ ਇਥੋਂ ਦੀ ਜ਼ਮੀਨ ਕਿਵੇਂ ਦੀ ਆ? ਜ਼ਮੀਨ ਭਾਈ ਪੱਕੀ ਆ, ਥੋੜਾ ਖਰਚਾ ਕਰੋ ਸਹੀ, ਕਲਾਠੀ ਵੀ ਹੈਗੀ ਆ। ਦੇਖੋ ਕਣਕ ਆਪਣੀ ਹੁਣ ਖੜੀ ਨਾ ਜੀ ਜੀ ਝੋਨੇ ਸੋਹਣੀ ਕਣਕ ਖੜੀ ਆ, 47 ਮਾਣ ਝੋਨੇ ਦੀ, 15.09 ਸੀ ਇੱਥੇ ਉਸ ਆ ਗਈ ਸਹੀ ਜੀ। ਤੇ ਪਾਲਿਆ ਵੀ ਆਪਾਂ ਟਰਬਾਈਨ ਤੇ 4 ਕਿੱਲੇ ਜਿਹੜੇ ਠੀਕ ਹੋ ਗਿਆ ਜੀ। ਉਹ ਥੱਲੇ ਵੀ ਆ ਜੀ, ਆਹ ਪੀਲੀ ਪੀਲੀ ਕਣਕ ਆਪਣੀ ਨੀ, ਆਪਣੀ ਉਹ ਦੂਸਰੇ ਆ, ਹਾਂ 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 ਰੰਗ ਵਾਲੀ ਠੀਕ ਹੋ ਗਿਆ। ਹੁਣ ਦੇਖੋ ਨਾ, ਨਾਲ ਵੀ ਅਸੀਂ ਦਿਖੋ ਹੀ ਨੀ ਕਰਦੇ ਸਹੀ। ਹੁਣ ਆਹ ਵੀ ਕਣਕ ਖੜੀ ਨਾ ਜੀ, ਜੰਗ ਦੇਖ ਲਓ ਸਾਡੀ ਕਣਕ, ਆਹ ਉਰਲੀ ਖੱਤੀ ਸਾਡੀ ਨੀ, ਮਾਸ਼ਾਅੱਲਾ ਪਰਲੀ ਪਰਲੀ ਤੁਹਾਡੀ ਆ, ਉਹ ਪਰੇ ਸਾਡਾ 4 ਕਰਾਣਾ ਸਾਡੀ ਆ ਸਹੀ। ਅੱਛਾ ਵਿਕਾਸ ਭਾਈ, ਇੱਥੇ ਇੱਥੇ ਠੇਕਾ ਕੀ ਹੈ ਕਿੱਲੇ ਦਾ? ਭਾਈ ਪਹਿਲਾਂ ਐਡਵਾਂਸ ਪੈਸੇ ਦਿੱਤੇ ਹੋਏ, ਮੇਰੇ ਕੋਲ ਜ਼ਿਆਦਾ ਜ਼ਮੀਨ ਹੈਗੀ 45,000 ਨੂੰ। ਅੱਛਾ, ਤੇ 2026 ਦੇ 22 ਜੂਨ ਤੱਕ ਆਪਣੇ ਕੋਲ, 2026 ਦੇ ਜੂਨ ਤੱਕ ਠੇਕਾ ਆਪਣੇ ਕੋਲ। ਅੱਛਾ, ਐਡਵਾਂਸ ਪੇਮੈਂਟ ਦੇ ਆ। ਅੱਛਾ ਠੀਕ ਹੋ ਗਿਆ। ਮੈਕਸਿਮਮ 80,000 ਲੱਖ ਸਾਡੇ ਚੱਲਦਾ ਵਾ। ਅੱਛਾ, ਬੜੇ ਰਕਬੇ ਨਹੀਂ ਹੈਗੇ। ਹਾਂ ਹਾਂ, ਬੜੇ ਇੱਥੇ ਥੋੜੇ ਥੋੜੇ ਰਕਬੇ ਹੈਗੇ ਆ, ਥੋੜੇ ਕਿਤੇ 2 ਕਿੱਲੇ, ਕਿਤੇ 5 ਕਿੱਲੇ, ਕਿਤੇ 4 ਕਿੱਲੇ। ਇਹ ਭਾਈ ਆਪਣਾ ਡੈਰੀ ਦਾ ਆ ਗਿਆ। ਹਾਂ ਜੀ ਬਿਲਕੁਲ ਪਿਆ ਵਾ, ਸਹੀ ਹੋ ਗਿਆ। ਮੱਕੀ ਦਾ ਰੇਟ ਕੋਈ ਨਹੀਂ, ਸਾਨੂੰ ਪਤਾ ਉਹਦਾ ਵੀ ਪ੍ਰੋਗਰਾਮ ਵੜ ਗਿਆ। ਅੱਛਾ, ਸਾਲੇ ਬਣਾ ਲਿਆ, ਬਾਕੀ ਮੱਕੀ ਪਈ ਆ, ਸਾਡੇ ਕਿੱਲਿਆਂ ਦੀ ਤੋੜ ਲਈ ਸੀ। ਨਹੀਂ ਆਪਣਾ ਤਾਂ ਪ੍ਰੋਗਰਾਮ ਨਹੀਂ ਨਾ ਵੜਿਆ, ਫਿਰ ਆਪਣਾ ਸੈਲਜ ਬਣ ਗਿਆ। 3.5 ਕਿੱਲਿਆਂ ਛੱਲੀਆਂ ਪਈਆਂ ਉਹ ਛੱਡ ਤੇ। ਅੱਛਾ, ਸਾਹਮਣੇ ਹੱਥ 'ਚ ਪਈਆਂ, ਕੋਈ ਛੱਤਾਂ 'ਤੇ ਪਈਆਂ। ਸਹੀ ਹੋ ਗਿਆ, ਇਹਨੂੰ ਹੁਣ ਕਢਾਉਂਦੇ ਹਾਂ ਭਾਈ। ਥੋੜ੍ਹਾ ਜਿਹਾ ਪ੍ਰੋਗਰਾਮ ਵੜਿਆ, ਬਕਾਇਆ ਬਚ ਗਿਆ, ਬਾਕੀ ਬਚ ਗਿਆ। ਅੱਛਾ, ਅਤੇ ਦੋਸਤੋ ਆਪਾਂ ਜੀ ਪਹੁੰਚੇ ਹਾਂ ਪਾਇਰਾਂ ਦੇ ਫਾਰਮ 'ਤੇ, ਅਤੇ ਨਾਲ ਆਪਣੇ ਹੈਗਾ ਜੀ ਖਾਬਰ ਡੋਗਰ, ਠੀਕ ਹੈ ਜੀ। ਅਤੇ ਵਿਕਾਸ ਬਾਈ ਜਨਾਬ ਆਪਾਂ ਲੈ ਕੇ ਆਏ ਨੇ ਜੀ ਗੱਡੀ 'ਤੇ ਆਲਟੋ, ਅਤੇ ਇਹ ਫਾਰਮ ਹੈ, ਹੈਂ, ਅਤੇ ਆ ਜਾਓ ਜੀ। ਹਾਂਜੀ, ਬੇਹਤਰੀਨ ਸਫਾਈ ਆ, ਅਗਾਂ ਵੀ ਚੱਲਣੇ ਮਿਹਨੇ ਆ ਜੀ। ਅੱਛਾ, ਇੱਥੇ ਬਹਿਣ ਬੁਣ ਵਾਲਾ ਸਿਸਟਮ ਹੈ। ਸ਼ਕੂਰ ਖਿੱਚੀ ਜ਼ਬਰਦਸਤ ਹੈ। ਅੱਛਾ ਠੀਕ ਹੋ ਗਿਆ, ਵੈਸੇ ਨਾ ਇਹਦੇ ਨਾਲ ਇਹ ਜਿਹੜਾ ਨਾ ਇਹ ਉਹ ਕਿਵੇਂ ਕਹਿੰਦੇ ਆ ਵੀ ਨੰਬਰ ਤਾਂ ਅਸੀਂ ਤੁਹਾਨੂੰ ਦੇਵਾਂਗੇ, ਪਰ ਇਹਦੇ ਵਿੱਚ ਇਹਨਾਂ ਬਾਹਰਾਂ ਦਾ ਵੀ ਕਿਰਦਾਰ ਹੈ। ਹਾਂਜੀ, ਇਹਨਾਂ ਦਾ ਕਿਰਦਾਰ ਹੈ ਨਾ, ਇੰਨੀ ਸਫਾਈ ਰੱਖਦੇ। ਅੱਛਾ ਠੀਕ ਹੋ ਗਿਆ, ਤੇ ਬਾਈ ਵਿਕਾਸ ਨੇ ਜਨਾਬ ਕੁੱਤੇ ਵੀ ਰੱਖੇ ਹੋਏ ਨੇ, ਇਹ ਜਰਮਨ ਸ਼ੈਫਰਡ ਹੈ। ਜਨਾਬ ਗਾਵਾਂ ਰੱਖੀਆਂ ਹੋਈਆਂ ਬਾਈ ਹੋਰੀ, ਠੀਕ ਹੈ ਜੀ, ਮਾਸ਼ਾਅੱਲਾ। ਵਿਕਾਸ ਬਾਈ ਤੁਸੀਂ ਦੇਖੋ ਨਾ, ਵਿਕਾਸ ਬਾਈਰਾਂ ਦਾ ਬਿਲਕੁਲ ਦੇਖੋ, ਥੱਲੇ ਕੋਈ ਗੋਹਾ ਸ਼ੋਹਾ ਨਹੀਂ, ਬਿਲਕੁਲ ਸੁੱਖ ਖੁਸ਼ਕ। ਹਾਲਾਂਕਿ ਕਾਫੀ ਡੇਰੀਆਂ, ਹਾਂ ਕਾਫੀ ਡੇਰੀਆਂ ਦੇਖੀਆਂ ਕਿ ਥੱਲੇ ਜਨਾਬ ਨੇਰਾ ਪਾਣੀ ਤੇ ਜਿਹੜਾ ਨਾ ਗੋਹਾ ਹੋਇਆ ਹੁੰਦਾ ਹੈ। ਹੋਰ ਬਾਜੀ ਬਿੱਟੋ, ਕੀ ਨਾਮ ਹੈ ਤੁਹਾਡਾ? ਮੁਹੰਮਦ ਰਮਜ਼ਾਨ। ਤੁਸੀਂ ਕੌਣ ਹੁੰਦੇ ਹੋ? ਸਿਆਲ, ਜ਼ਬਰਦਸਤ ਸਿਆਲ, ਠੀਕ ਹੋ ਗਿਆ। ਬੰਦਾ ਬੜਾ ਮੁਸਕਰਾਉਂਦਾ ਨਾ ਜਦੋਂ, ਬੜਾ ਖਤਰਨਾਕ ਬੰਦਾ। ਅੱਛਾ, ਜਿਹਦੇ ਨੂੰ ਮਾਲ ਚਾਹੀਦਾ ਪੈਸੇ ਨਹੀਂ ਮੰਗਦਾ, ਤੇਰੇ ਕੋਲ ਇਦਾਂ ਦਾ ਬੰਦਾ ਨਹੀਂ ਹੋਏਗਾ। ਅੱਛਾ, ਜਿਹਨੂੰ ਪੈਸੇ ਚਾਹੀਦੇ ਮੁਸਕਰਾਏਗਾ ਥੋੜਾ ਜਿਹਾ। ਅੱਛਾ, ਤੇ ਮੈਨੂੰ ਪਤਾ ਲੱਗ ਜਾਂਦਾ ਇਹਨੂੰ ਪੈਸੇ ਚਾਹੀਦੇ। ਅੱਛਾ, ਕੀ ਬਾਤ ਹੈ ਜੀ। ਅੱਛਾ ਹੁਣ ਕੰਮ ਸ਼ੁਰੂ ਕਰੋ ਜੇ।
ਅੱਛਾ ਮਾਸ਼ਾਅੱਲਾ ਇਹ ਕੰਪਰੈਸਰ ਮਸ਼ੀਨ ਕਿੱਥੋਂ ਲਈ ਸੀ ਇੱਥੋਂ ਲੋਕਲ ਹੀ ਮਿਲ ਗਈ ਸੀ ਜਾਂ ਨਹੀਂ ਭਾਈ ਇਹ ਬਾਹਰੋਂ ਦੀ ਤੁਰਕੀ ਦੀ ਹੁੰਦੀ ਹੈ ਅੱਛਾ ਤੇ ਸਾਡੇ ਕੋਲ ਸੇ ਅਸੀਂ ਮੋਟਰ ਹੁਣ ਆਪ ਬਦਲਣੀ ਹੈ ਇਹਦੇ ਆਪ ਕਾਰੀਗਰ ਆ ਭਾਈ ਅੱਛਾ ਅਸੀਂ ਆਪ ਮਾਸ਼ਾਅੱਲਾ ਕਰਦੇ ਹਾਂ ਠੀਕ ਹੋ ਗਿਆ ਸਾਡਾ ਪਾਣੀ ਵਾਲਾ ਗੀਜ਼ਰ ਲਾਇਆ ਅਸੀਂ ਹਾਂ ਉਹ ਪਾਣੀ ਗਰਮ ਆ ਰਿਹਾ ਨਾ ਜੀ ਠੀਕ ਹੋ ਗਿਆ ਜੀ ਆਉਣ ਤੋਂ ਪਹਿਲਾਂ ਧੋਣਾ ਹੀ ਅੱਛਾ ਇਹ ਮਸ਼ੀਨ ਧੋਣ ਲਈ ਲਾਇਆ ਸਹੀ ਹੋ ਗਿਆ ਜ਼ਬਰਦਸਤ ਹਾਂਜੀ ਇਹ ਬਾਈਪਾਸ ਡੇਰਾ ਆ ਗਿਆ ਜੀ ਹੈ ਅੱਛਾ ਆਪਾਂ ਇਹ ਤੋਂ ਫਾਰਮ ਲਵਾਇਆ ਡੇਰੇ ਦਾ ਦਰਵਾਜ਼ਾ ਲੈ ਦਾ ਲੱਗਿਆ ਤਾਂ ਅੰਦਰੋਂ ਆਪਦੇ ਆਉਣ ਜਾਣ ਵੀ ਰੱਖਿਆ ਹਾਂ ਮਾਸ਼ਾਅੱਲਾ ਕਾਫੀ ਲੋਨ ਅੱਛਾ ਬਣਾਇਆ ਹੋਇਆ ਵਿੱਚ ਮਾਲਟੇ ਸ਼ਾਲਟੇ ਵੀ ਲਾਇਆ ਹੋਇਆ ਭਾਈ ਹੋਣੀ ਹਾਂ ਵਿਕਾਸ ਭਾਈ ਇਹਨੂੰ ਉੱਥੇ ਖੁੱਲੇ ਮੈਦਾਨ ਵਿੱਚ ਲਿਆਓ ਨਾ ਦੋਸਤੋ ਇਹ ਆਪਣਾ ਜਨਾਬ ਭਾਈ ਵਿਕਾਸ ਚੌਧਰੀ ਵਿਕਾਸ ਦੇ ਡੇਰੇ ਵਿੱਚ ਪਹੁੰਚਿਆ ਹੈ ਜੀ ਅਤੇ ਇਹ ਆਪਣਾ ਵਲੋਗ ਇੱਥੇ ਹੁੰਦਾ ਖਤਮ ਠੀਕ ਹੈ ਜੀ ਭਾਈ ਵਿਕਾਸ ਹੁਰੀ ਜਿਹੜਾ ਟਰੈਕਟਰ ਇੱਥੇ ਬਾਹਰ ਕੱਢਦੇ ਨੇ ਟਰੈਕਟਰ ਨੂੰ ਨਰੀਏ ਮਾਰਨੇ ਆਏ ਅਤੇ ਤੁਹਾਨੂੰ ਪ੍ਰੈਸ਼ਰ ਦੇ ਬਾਰੇ ਦੱਸਣੇ ਆਏ ਇਹ ਸਾਰੀ ਤੁਹਾਨੂੰ ਮਾਲੂਮਾਤ ਮਿਲੇਗੀ ਆਪਣੇ ਕਿਸਾਨ ਪਾਕਿਸਤਾਨ ਯੂਟਿਊਬ ਚੈਨਲ 'ਤੇ ਠੀਕ ਹੈ ਨਾ ਜੀ ਟਰੈਕਟਰ ਤੁਹਾਨੂੰ ਭਾਈ ਵਿਕਾਸ ਦਾ ਵਿਖਾ ਦਿੱਤਾ ਹੈ ਪ੍ਰੈਸ਼ਰ ਸਟੀਅਰਿੰਗ ਜਨਾਬ ਦਾ ਲੱਗਾ ਹੋਇਆ ਜੇ ਦੇਖ ਲਓ ਅਤੇ ਅਗਲੀ ਵੀਡੀਓ ਤੁਹਾਨੂੰ ਕਿਸਾਨ ਪਾਕਿਸਤਾਨ ਦੇ ਮਿਲੇਗੀ ਹੈ ਟਰੈਕਟਰ ਵਾਲੇ ਬਿਲਕੁਲ ਠੰਡਾ ਹੈਗਾ ਠੀਕ ਹੈ ਨਾ ਚੰਗਾ ਸ਼ੌਕ ਕੀਤਾ ਭਾਈ ਹੋਣੀ